ਜਸ ਪੰਜਾਬੀ ਦੇਖਦੇ ਹੋ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ। ਮੈਂ ਤੁਹਾਡੀ ਹੋਸਟ ਆਸ਼ਮਿਤਾ ਸਾਰਿਆਂ ਨੂੰ ਇਸ ਪ੍ਰੋਗਰਾਮ ਦੇ ਵਿੱਚ ਇਸ ਨਵੇਂ ਹਫਤੇ ਦੇ ਵਿੱਚ ਇੱਕ ਵਾਰੀ ਫਿਰ ਨਿੱਘਾ ਸਵਾਗਤ ਕਰਦੇ ਹਾਂ। ਉਮੀਦ ਹੈ ਤੁਹਾਡਾ ਹਫਤਾ ਵਧੀਆ ਲੰਘ ਰਿਹਾ ਹੈ। ਯਕੀਨ ਨਹੀਂ ਹੁੰਦਾ ਕਿ ਅਕਤੂਬਰ ਆ ਗਿਆ, ਕਿੰਨੀ ਤੇਜ਼ੀ ਦੇ ਨਾਲ ਇਹ ਸਾਲ ਵੀ ਵੱਧ ਰਿਹਾ ਹੈ। ਅਫਕੋਰਸ ਜਦੋਂ ਅਸੀਂ ਅਕਤੂਬਰ ਵੱਲ ਵੇਖਦੇ ਹਾਂ, ਸਿੱਖ ਕੌਮ ਲਈ ਇਹ ਇੱਕ ਬਹੁਤ ਹੀ ਔਖਾ ਸਮਾਂ ਹੈ, ਖਾਸ ਕਰਕੇ ਜਦੋਂ ਇਸ ਸਾਲ ਅਸੀਂ ਇਹ ਸੋਚਦੇ ਹਾਂ ਕਿ 1984 ਨੂੰ ਬੀਤੇ ਹੋਏ 40 ਸਾਲ ਹੋ ਚੱਲੇ ਹਨ ਐਂਡ ਹਲੇ ਵੀ ਕੌਮ ਦੇ ਕਿੰਨੇ ਇਹੋ ਜਿਹੇ ਪਰਿਵਾਰ, ਇਹੋ ਜਿਹੇ ਇੰਡੀਵਿਜੂਅਲਸ ਹਨ ਜਿਨ੍ਹਾਂ ਨੂੰ ਇਨਸਾਫ ਦੀ ਮੰਗ ਹਲੇ ਵੀ ਹੈਗੀ। ਭਾਵੇਂ ਸਿੱਖ ਕੌਮ ਨੇ ਬਾਹਰਲੇ ਮੁਲਕਾਂ ਦੇ ਵਿੱਚ ਆ ਕੇ ਬਹੁਤ ਤਰੱਕੀ ਕੀਤੀ ਹੈ, ਜਿੱਥੇ ਤੱਕ ਜਸਟਿਸ ਦੀ ਗੱਲ ਆਉਂਦੀ ਹੈ, ਜਿੱਥੇ ਤੱਕ 1984 ਦੇ ਜੋ ਵੱਖ-ਵੱਖ ਟ੍ਰੈਜਡੀਜ਼ ਹੋਈਆਂ ਸਾਡੀ ਕੌਮ ਦੇ ਨਾਲ, ਉਹਨਾਂ ਨੂੰ ਐਡਰੈਸ ਕੀਤਾ ਜਾਏ, ਹਲੇ ਵੀ ਬਹੁਤ ਵੱਡੇ ਕੁਝ ਸਵਾਲ ਉੱਠਦੇ ਹਨ। ਐਂਡ ਅਗਰ ਇਹਨੂੰ ਮਾਡਰਨ ਡੇ ਦੇ ਵਿੱਚ ਰੱਖਿਆ ਜਾਏ ਤੇ ਜੋ ਘੱਲੂਘਾਰਾ, ਜੋ ਨਸਲਖੁਸ਼ੀ ਉਸ ਟਾਈਮ ਹੋਈ ਸੀ, ਉਹਦਾ ਇੱਕ ਨਵਾਂ ਰੂਪ, ਇੱਕ ਮਾਡਰਨ ਰੂਪ ਅਸੀਂ ਵੇਖ ਰਹੇ ਹਾਂ, ਜਿਹਨੂੰ ਯੂਨਾਈਟਿਡ ਸਟੇਟਸ ਦੇ ਲਾਅ ਮੇਕਰਸ ਨੇ ਇੱਕ ਨਵਾਂ ਨਾਂ ਦਿੱਤਾ ਹੈ, ਟ੍ਰਾਂਸਨੈਸ਼ਨਲ ਰਿਪਰੈਸ਼ਨ। ਇਸ ਟੌਪਿਕ ਨੂੰ ਅਸੀਂ ਤੁਹਾਡੇ ਨਾਲ ਪਹਿਲੇ ਵੀ ਕਵਰ ਕੀਤਾ ਹੋਇਆ ਹੈ। ਟ੍ਰਾਂਸਨੈਸ਼ਨਲ ਰਿਪਰੈਸ਼ਨ ਜਾਂ TNR ਜੋ ਇਹਦੀ ਸ਼ਾਰਟ ਫਾਰਮ ਹੈਗੀ, ਬੇਸਿਕਲੀ ਸਿਰਫ ਸਿੱਖਾਂ ਦੇ ਨਾਲ ਜੁੜੀ ਹੋਈ ਕੋਈ ਇਹ ਟਰਮ ਨਹੀਂ ਹੈਗੀ। ਇਹ ਡਿਸਕ੍ਰਾਈਬ ਕਰਦੀ ਹੈ ਜਦੋਂ ਕੁਝ ਮੁਲਕ, ਖਾਸ ਕਰਕੇ TNR ਦੇ ਵਿੱਚ ਚਾਈਨਾ, ਰਸ਼ੀਆ, ਸਾਊਦੀ ਅਰੇਬੀਆ ਅਤੇ ਇੰਡੀਆ ਦਾ ਜ਼ਿਕਰ ਕੀਤਾ ਜਾਂਦਾ ਹੈ ਵੱਡੇ ਲੈਵਲ 'ਤੇ। ਇਹ ਮੁਲਕ ਆਪ ਦੇ ਰੈਜ਼ੀਡੈਂਟਸ ਨੂੰ, ਆਪ ਦੇ ਨੈਸ਼ਨਲਸ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਟਾਰਗੇਟ ਕਰਦੇ ਹਨ, ਉਹਨਾਂ ਨੂੰ ਸਾਇਲੈਂਸ ਕਰਨ ਲਈ, ਉਹਨਾਂ ਦੀ ਆਵਾਜ਼, ਉਹਨਾਂ ਦੀ ਐਕਟੀਵਿਟੀਜ਼ ਨੂੰ ਦਬਾਉਣ ਦੇ ਲਈ। ਟ੍ਰਾਂਸਨੈਸ਼ਨਲ ਰਿਪਰੈਸ਼ਨ। ਇਹਦੇ ਖਿਲਾਫ ਵਾਂਸ ਅਗੇਨ ਯੂਨਾਈਟਿਡ ਸਟੇਟਸ ਲਾਅ ਮੇਕਰਸ ਨੇ ਬਿਲਸ ਪਾਸ ਕੀਤੇ ਹਨ, ਐਫਰਟਸ ਜਾਰੀਆਂ ਹੈਗੀਆਂ ਤਾਂ ਕਿ ਖਾਸ ਕਰਕੇ ਯੂਨਾਈਟਿਡ ਸਟੇਟਸ ਦੇ ਵਿੱਚ ਜੋ ਰਹਿਣ ਵਾਲੇ ਹਨ, ਉਹਨਾਂ ਦੇ ਹੱਕਾਂ ਉੱਤੇ ਕੋਈ ਪਾਬੰਦੀਆਂ ਬਾਹਰਲੇ ਮੁਲਕਾਂ ਤੋਂ ਨਹੀਂ ਲਾਈਆਂ ਜਾਣ। ਇਸ ਚੀਜ਼ ਨੂੰ ਲੈ ਕੇ ਰੀਸੈਂਟਲੀ ਇਨਫੈਕਟ ਜਦੋਂ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਯੂਨਾਈਟਿਡ ਸਟੇਟਸ ਦੇ ਵਿੱਚ ਪਹੁੰਚੇ UN ਦੀ ਜਨਰਲ ਅਸੈਂਬਲੀ ਹਫਤੇ ਦੇ ਲਈ, ਉਹਨਾਂ ਦੀ ਜੋ ਪ੍ਰੈਜ਼ੀਡੈਂਟ ਬਾਈਡਨ ਦੇ ਨਾਲ ਮੀਟਿੰਗ ਤੈਅ ਕੀਤੀ ਗਈ ਸੀ, ਉਹ ਤੋਂ ਕੁਛ ਦਿਨ ਪਹਿਲੇ ਇੱਕ ਬਹੁਤ ਇੰਪੋਰਟੈਂਟ ਮੀਟਿੰਗ US ਅਫੀਸ਼ੀਅਲਸ ਅਤੇ ਸਿੱਖ ਐਕਟਿਵਿਸਟਸ ਦੀ ਹੋਈ। ਇਨਫੈਕਟ ਇਫ ਯੂ ਲੁੱਕ ਐਟ ਦ ਹੈਡਲਾਈਨਸ, 3 ਦਿਨ ਪਹਿਲੇ ਪ੍ਰੈਜ਼ੀਡੈਂਟ ਬਾਈਡਨ ਅਤੇ ਪ੍ਰਾਈਮ ਮਿਨਿਸਟਰ ਮੋਦੀ ਦੀ ਮੀਟਿੰਗ ਤੋਂ ਪਹਿਲੇ US ਅਫੀਸ਼ੀਅਲਸ ਸਿੱਖ ਐਕਟਿਵਿਸਟ ਦੇ ਨਾਲ ਮਿਲੇ ਵਾਈਟ ਹਾਊਸ ਦੇ ਵਿੱਚ, ਇਹ ਡਿਸਕਸ ਕਰਨ ਦੇ ਲਈ ਕਿ ਕਿਸ ਤਰ੍ਹਾਂ ਸਿੱਖ ਕਮਿਊਨਿਟੀ ਨੂੰ, ਜੋ ਕਿ ਯੂਨਾਈਟਿਡ ਸਟੇਟਸ ਦੇ ਵਿੱਚ ਵੱਸਦੀ ਹੈ, ਬਾਹਰਲੇ ਮੁਲਕਾਂ ਤੋਂ ਕਿਸ ਤਰ੍ਹਾਂ ਦਬਾਅ, ਖਾਸ ਕਰਕੇ ਇੰਡੀਆ ਤੋਂ ਦਬਾਅ ਪਾਇਆ ਜਾ ਰਿਹਾ ਹੈ, ਭਾਵੇਂ ਉਹ ਜਾਨਲੇਵੇ ਹਮਲੇ ਹੋਣ, ਅਟੈਂਪਟਸ ਐਟ ਮਰਡਰ ਹੋਣ। ਇਨ ਚੀਜ਼ਾਂ ਨੂੰ ਅਸੀਂ ਪਹਿਲੇ ਵੀ ਤੁਹਾਡੇ ਨਾਲ ਕਵਰ ਕੀਤਾ ਹੋਇਆ ਹੈ। ਸਰਕਾਰ ਦੀ ਔਨਗੋਇੰਗ ਕਨਵਰਸੇਸ਼ਨਸ ਇਸ ਚੀਜ਼ ਨੂੰ ਐਡਰੈਸ ਕਰਨ ਲਈ, ਯੂਨਾਈਟਿਡ ਸਟੇਟਸ ਗਵਰਨਮੈਂਟ ਦੀ ਔਨਗੋਇੰਗ ਕਨਵਰਸੇਸ਼ਨਸ ਇਸ ਚੀਜ਼ ਨੂੰ ਐਡਰੈਸ ਕਰਨ ਲਈ ਉਠਾਈਆਂ ਗਈਆਂ ਇਹ ਮੁੱਦੇ ਡਿਸਕਸ ਕੀਤੇ ਗਏ ਇਸ ਮੀਟਿੰਗ ਦੇ ਵਿੱਚ। ਕਾਫੀ ਸਾਰੀ ਹੈਡਲਾਈਨਸ ਤੁਹਾਨੂੰ ਹੋਰ ਵੀ ਡਿਟੇਲਸ ਦੇਣਗੀਆਂ। ਆਲਦੋ US ਐਂਡ ਇੰਡੀਅਨ ਅਫੀਸ਼ੀਅਲਸ ਵੱਲੋਂ ਕੋਈ ਅਫੀਸ਼ੀਅਲ ਸਟੇਟਮੈਂਟ ਨਹੀਂ ਦਿੱਤੀ ਗਈ ਕਿ ਕੀ ਕੁਝ ਡਿਸਕਸ ਕੀਤਾ ਗਿਆ ਇਸ ਮੀਟਿੰਗ ਦੇ ਵਿੱਚ। ਅਸੀਂ ਇੱਕ ਐਜੂਕੇਟਿਡ ਗੈਸ ਇੱਥੇ ਕਰ ਸਕਦੇ ਹਾਂ ਕਿ ਜੋ ਸਿੱਖ ਅਮਰੀਕਨਸ ਦਾ ਐਕਸਪੀਰੀਅੰਸ ਇਸ ਮੁਲਕ ਦੇ ਵਿੱਚ ਹੈਗਾ, ਉਹਨੂੰ ਲੈ ਕੇ ਕਾਫੀ ਚੀਜ਼ਾਂ ਉਠਾਈਆਂ ਗਈਆਂ। ਆਈ ਮੀਨ ਇਟਸ ਵਨ ਥਿੰਗ ਟੂ ਥਿੰਕ ਕਿ ਹਲੇ ਵੀ ਭਾਵੇਂ ਸਿੱਖਾਂ ਦੀ ਇਸ ਮੁਲਕ ਦੇ ਵਿੱਚ 100 ਤੋਂ ਵੱਧ ਸਾਲਾਂ ਦਾ ਇਤਿਹਾਸ, ਕਿੰਨਾ ਰਿਚ ਅਸੀਂ ਕਹਿ ਸਕਦੇ ਇਤਿਹਾਸ, ਕਿੰਨੀ ਲੌਂਗ ਵੈਰੀਡ ਹਿਸਟਰੀ ਹੈਗੀ, ਉਸ ਤੋਂ ਬਾਵਜੂਦ ਵੀ ਸਿੱਖ ਅਮਰੀਕਨਸ ਡਿਸਕ੍ਰਿਮੀਨੇਸ਼ਨ, ਹਰਾਸਮੈਂਟ, ਹੇਟ ਐਂਡ ਬੁਲੀਇੰਗ ਦੇ ਸ਼ਿਕਾਰ ਹਲੇ ਵੀ ਬਣ ਰਹੇ ਹਨ। ਇਹ ਤਾਂ ਇਗਨੋਰੈਂਟ, ਆਮ ਮਾਮੂਲੀ ਅਮਰੀਕਨ ਸਾਈਡ ਤੋਂ ਅਸੀਂ ਵੇਖਦੇ ਹਾਂ, ਬਟ ਇਹ ਸੋਚਣਾ ਕਿ ਉਸ ਤੋਂ ਇਲਾਵਾ ਇਹੋ ਜਿਹੀ ਐਫਰਟਸ ਜਾਰੀਆਂ ਹਨ ਜੋ ਕਿ ਬਾਹਰਲੇ ਮੁਲਕਾਂ ਦੀ ਐਫਰਟਸ ਹੈਗੀਆਂ, ਇੱਥੇ ਰਹਿਣ ਵਾਲੇ ਮਾਮੂਲੀ ਸਿਵਿਲੀਅਨ ਸਿੱਖਾਂ ਨੂੰ ਟਾਰਗੇਟ ਕਰਦੀਆਂ ਹਨ, ਉਹਨਾਂ ਉੱਤੇ ਇੱਕ ਮੋਹਰਾ ਪਾ ਕੇ ਉਹਨਾਂ ਨੂੰ, ਭਾਵੇਂ ਲਾਅ ਇਨਫੋਰਸਮੈਂਟ ਹੋਏ, ਭਾਵੇਂ ਉਹਨਾਂ ਦੀ ਲੋਕਲ ਕਮਿਊਨਿਟੀ ਹੋਏ, ਉਹਨਾਂ ਦੇ ਵਿੱਚ ਬਦਨਾਮ ਕਰਨ ਦੀ ਕੋਸ਼ਿਸ਼ਾਂ ਕਰਦੀਆਂ ਹਨ। ਇਨਫੈਕਟ ਇੱਕ ਬਹੁਤ ਵਧੀਆ ਪੀਸ ਆਫ ਰਿਪੋਰਟਿੰਗ ਜਰਨਲਿਜ਼ਮ, ਇੱਕ ਛੋਟੀ ਪਬਲੀਕੇਸ਼ਨ ਕੈਲੀਫੋਰਨੀਆ ਦੇ ਸੈਕਰਾਮੈਂਟੋ ਸ਼ਹਿਰ ਤੋਂ, ਸੈਕਰਾਮੈਂਟੋ ਬੀ
ਦੇ ਵਿੱਚ ਰੀਸੈਂਟਲੀ ਪਬਲਿਸ਼ ਕੀਤੀ ਗਈ ਪਿਛਲੇ ਹਫਤੇ ਦੀ ਇਹ ਗੱਲ ਹੈਗੀ। ਸੈਕਰਾਮੈਂਟੋ ਬੀ ਦੇ ਵਿੱਚ ਇਹ ਡੀਟੇਲ ਕੀਤਾ ਗਿਆ ਕਿ ਕਿਸ ਤਰ੍ਹਾਂ ਇੱਕ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਜਿਹਦੇ ਉੱਤੇ ਪਹਿਲੇ ਵੀ ਅਸੀਂ ਕਵਰੇਜ ਕੀਤੀ ਹੋਈ ਹਿੰਦੂ ਅਮਰੀਕਨ ਫਾਊਂਡੇਸ਼ਨ ਕਿਸ ਤਰ੍ਹਾਂ ਸਿੱਖ ਕੈਲੀਫੋਰਨੀਅਨਸ ਨੂੰ ਟਾਰਗੇਟ ਕਰਦੀ ਹੈ, ਉਹਨਾਂ ਦੇ ਖਿਲਾਫ ਕਿਸ ਤਰ੍ਹਾਂ ਦੀ ਐਲੀਗੇਸ਼ਨਸ ਲਗਾਈਆਂ ਜਾ ਰਹੀਆਂ ਹਨ, ਭਾਵੇਂ ਉਹ ਟੈਰਰਿਸਟਿਕ ਐਕਟੀਵਿਟੀ ਹੋਏ, ਭਾਵੇਂ ਉਹ ਲਿੰਕਸ ਟੂ ਹੋਰ ਟੈਰਰਿਸਟ ਆਰਗੇਨਾਈਜੇਸ਼ਨਸ ਹੋਣ। ਕੈਲੀਫੋਰਨੀਆ ਦੇ ਵਿੱਚ ਵੱਖ-ਵੱਖ ਗੁਰਦੁਆਰਿਆਂ ਨੂੰ ਬਦਨਾਮ ਕੀਤਾ ਜਾ ਰਿਹਾ ਇਸ ਆਰਗੇਨਾਈਜੇਸ਼ਨ ਵੱਲੋਂ। ਐਂਡ ਦ ਵਰਸਟ ਪਾਰਟ ਇਜ਼ ਕਿ ਇਹ ਐਫਰਟਸ ਲੋਕਲ ਕੈਲੀਫੋਰਨੀਆ ਦੇ ਸ਼ਹਿਰਾਂ ਦੇ ਲਾਅ ਇਨਫੋਰਸਮੈਂਟ ਤੱਕ ਪਹੁੰਚਾਈਆਂ ਜਾ ਰਹੀਆਂ ਹਨ, ਲੋਕਲ ਗਵਰਨਮੈਂਟ ਤੱਕ ਪਹੁੰਚਾਈਆਂ ਜਾ ਰਹੀਆਂ ਹਨ ਇੱਕ ਅਫੀਸ਼ੀਅਲ ਤੌਰ 'ਤੇ। ਸੋ ਜਿੱਥੇ ਤੱਕ ਅਸੀਂ ਟ੍ਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲ ਕਰਦੇ ਹਾਂ, ਇਹ ਕੋਈ ਵੱਡੀ ਸਿਰਫ ਜਾਨਲੇਵੇ ਹਮਲੇ ਅਟੈਂਪਟਸ ਇਹੋ ਜਿਹੀ ਚੀਜ਼ਾਂ ਤੱਕ ਇਹ ਐਫਰਟਸ ਸਹਿਮਤ ਨਹੀਂ ਹੈਗੀਆਂ। ਇੱਕ ਸੌਫਟ ਟ੍ਰਾਂਸਨੈਸ਼ਨਲ ਰਿਪਰੈਸ਼ਨ ਵੀ ਅਸੀਂ ਵੇਖ ਰਹੇ ਹਾਂ। ਇਨਫੈਕਟ ਕੈਲੀਫੋਰਨੀਆ ਵਿੱਚੋਂ ਇੱਕ ਬਹੁਤ ਮੰਨੀ ਪਰਮੰਨੀ ਸਿੱਖ ਰਾਈਟਸ ਆਰਗੇਨਾਈਜੇਸ਼ਨ ਜਕਾਰਾ ਮੂਵਮੈਂਟ ਵੀ ਇਸ ਚੀਜ਼ ਦੇ ਨਾਲ ਅਨਫੋਰਚੂਨੇਟਲੀ ਬਹੁਤ ਵਾਕਿਫ ਹੋ ਰਹੀ ਹੈ। ਜਕਾਰਾ ਮੂਵਮੈਂਟ ਤੋਂ ਸਾਡੇ ਨਾਲ ਨੈਨਦੀਪ ਸਿੰਘ ਜੁੜੇ ਹਨ, ਉਹਨਾਂ ਤੋਂ ਪੁੱਛਦੇ ਹਨ ਕਿ ਕੀ ਕੁਛ ਐਗਜ਼ੈਕਟਲੀ ਹੋ ਰਿਹਾ ਹੈ ਜਿੱਥੇ ਤੱਕ ਇਹ ਹਿੰਦੂ ਅਮਰੀਕਨ ਫਾਊਂਡੇਸ਼ਨ ਦੀ ਗੱਲ ਆਉਂਦੀ ਹੈ, ਇਹੋ ਜਿਹੀ ਸੌਫਟ ਟ੍ਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲ ਆਉਂਦੀ ਹੈ। ਇਹਨਾਂ ਚੀਜ਼ਾਂ ਦਾ ਕੀ ਲੌਂਗ ਟਰਮ ਇੰਪੈਕਟ ਅਸੀਂ ਵੇਖ ਸਕਦੇ ਹਾਂ ਸਿੱਖ ਅਮਰੀਕਨ ਕਮਿਊਨਿਟੀ ਉੱਤੇ। ਸਿੱਖ ਕਮਿਊਨਿਟੀ ਜੋ ਬਾਹਰਲੇ ਮੁਲਕਾਂ ਦੇ ਵਿੱਚ ਵੱਸਦੀ ਹੈ, ਫੁੱਲਦੀ ਹੈ, ਤਰੱਕੀ ਕਰਦੀ ਹੈ, ਉਹਨਾਂ ਉੱਤੇ ਕਾਫੀ ਨਿਸ਼ਾਨੇ ਕਿੰਨੇ ਚਿਰ ਤੋਂ ਲੱਗੇ ਹੋਏ ਹੈ। ਇਹ ਐਕਸਪੈਕਟਡ, ਇਹ ਪੁਰਾਣੀ ਖਬਰ ਹੈਗੀ, ਇਹ 'ਚ ਕੋਈ ਨਵੀਂ ਅਸੀਂ ਤੁਹਾਨੂੰ ਗੱਲ ਨਹੀਂ ਦੱਸ ਰਹੇ। ਬਟ ਰੀਸੈਂਟਲੀ ਪਿਛਲੇ ਸਾਲ ਡੇਢ ਸਾਲ ਤੋਂ ਅਸੀਂ ਤੁਹਾਡੇ ਨਾਲ ਟ੍ਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲ ਜ਼ਰੂਰ ਕਰ ਰਹੇ ਹਾਂ। ਟ੍ਰਾਂਸਨੈਸ਼ਨਲ ਰਿਪਰੈਸ਼ਨ ਜੋ ਕਿ ਯੂਨਾਈਟਿਡ ਸਟੇਟਸ ਵੱਲੋਂ, ਯੂਨਾਈਟਿਡ ਸਟੇਟਸ ਲਾਅ ਮੇਕਰਸ ਵੱਲੋਂ ਕੁਝ ਮੁਲਕਾਂ ਖਿਲਾਫ ਇਹ ਇੱਕ ਓਵਰਸੀਜ਼ ਅਗਰੈਸ਼ਨ ਆਈਡੈਂਟੀਫਾਈ ਕੀਤਾ ਗਿਆ ਹੈ। ਕੰਟਰੀਜ਼ ਲਾਈਕ ਰਸ਼ੀਆ, ਚਾਈਨਾ ਐਂਡ ਇੰਡੀਆ ਜੋ ਕਿ ਆਪ ਦੇ ਮੁਲਕ ਦੇ ਵਾਸੀਆਂ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਟਾਰਗੇਟ ਕਰਦੇ ਹਨ ਫੋਰ the most American right ever, freedom of speech, ਜੋ ਇੱਥੇ ਦਾ ਸਭ ਤੋਂ ਇੰਪੋਰਟੈਂਟ ਹੱਕ ਹੈਗਾ ਯੂਨਾਈਟਿਡ ਸਟੇਟਸ ਦੇ ਵਿੱਚ is guaranteed by the Constitution। ਉਸ ਚੀਜ਼ ਨੂੰ ਦਬਾਅ ਪਾਉਣ ਲਈ ਯੂਨਾਈਟਿਡ ਸਟੇਟਸ ਦੇ ਲਾਅ ਮੇਕਰਸ ਨੇ ਆਈਡੈਂਟੀਫਾਈ ਕੀਤਾ ਕਿ ਕੁਝ ਮੁਲਕ ਯੂਨਾਈਟਿਡ ਸਟੇਟਸ ਦੇ ਵਿੱਚ ਰਹਿਣ ਵਾਲੇ ਸਿਟੀਜ਼ਨਸ ਨੂੰ ਟ੍ਰਾਂਸਨੈਸ਼ਨਲ ਰਿਪਰੈਸ਼ਨ ਦੇ ਤੌਰ 'ਤੇ ਦਬਾਉਣ ਦੀ, ਚੁੱਪ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਅਤੇ ਹੁਣ ਜਿਸ ਤਰ੍ਹਾਂ ਅਸੀਂ ਬ੍ਰੇਕ ਤੋਂ ਪਹਿਲੇ ਵੀ ਦੱਸ ਰਹੇ ਸੀ, ਇਸ ਟ੍ਰਾਂਸਨੈਸ਼ਨਲ ਰਿਪਰੈਸ਼ਨ ਦਾ ਇੱਕ ਨਵਾਂ ਰੂਪ ਅਫਕੋਰਸ ਅਸੀਂ ਜਾਨਲੇਵੇ ਹਮਲੇ ਵੇਖੇ ਹਨ ਪਿਛਲੇ ਸਾਲ ਡੇਢ ਸਾਲ ਦੇ ਵਿੱਚ, ਅਟੈਂਪਟਸ at murder, at attacks against Sikh American Sikh residents in the United States and Canada। ਅਸੀਂ ਇਹ ਚੀਜ਼ਾਂ ਵੇਖਦੇ ਆ ਰਹੇ ਹਾਂ। ਹੁਣ ਇਹਨਾਂ ਬਾਰੇ ਡਿਸਕਸ਼ਨਸ ਵੀ ਹੋ ਰਹੀਆਂ ਲਾਅ ਮੇਕਰਸ ਦੇ ਨਾਲ। ਇਨਫੈਕਟ ਰੀਸੈਂਟਲੀ ਜਦੋਂ ਪ੍ਰਾਈਮ ਮਿਨਿਸਟਰ ਮੋਦੀ ਇੱਥੇ ਯੂਨਾਈਟਿਡ ਸਟੇਟਸ ਦੇ ਵਿੱਚ ਵਿਜ਼ਿਟ ਕਰ ਰਹੇ ਸੀ UN ਦੀ ਜਨਰਲ ਅਸੈਂਬਲੀ ਹਫਤੇ ਦੇ ਲਈ, ਸਿੱਖ ਐਕਟਿਵਿਸਟਸ ਪ੍ਰੈਜ਼ੀਡੈਂਟ ਬਾਈਡਨ ਦੇ ਨਾਲ ਵਾਈਟ ਹਾਊਸ ਦੇ ਵਿੱਚ ਮੀਟਿੰਗ ਕਰ ਰਹੇ ਸੀ ਟੂ ਸਪੈਸੀਫਿਕਲੀ ਡਿਸਕਸ ਸਿੱਖ ਅਮਰੀਕਨ ਸੇਫਟੀ in light of transnational repression। ਤੇ ਇੱਕ ਆਰਟੀਕਲ, ਇੱਕ ਬਹੁਤ ਹੀ ਅਸੀਂ ਕਵਾਂਗੇ ਫੈਂਟੈਸਟਿਕ ਪੀਸ ਆਫ ਰਿਪੋਰਟਿੰਗ ਕੈਲੀਫੋਰਨੀਆ ਦੇ ਇੱਕ ਪਬਲੀਕੇਸ਼ਨ ਸੈਕਰਾਮੈਂਟੋ ਬੀ ਵੱਲੋਂ ਇਸੇ ਇੱਕ ਪੈਟਰਨ ਨੂੰ ਹਾਈਲਾਈਟ ਕਰਦਾ ਹੈ। ਇੱਕ ਹੋਰ ਵੀ ਤੁਸੀਂ ਕਹਿ ਲਓ ਸਿਨਿਸਟਰ ਅਤੇ ਛੁਪੀ ਹੋਈ ਅਟੈਂਪਟ ਦੇ ਨਾਲ ਜੋ ਕਿ ਸਿੱਖ ਅਮਰੀਕਨਸ ਨੂੰ ਖਾਸ ਕਰਕੇ ਕੈਲੀਫੋਰਨੀਆ ਦੇ ਵਿੱਚ ਇੱਕ ਹੋਰ ਹੀ ਰੂਪ, ਇੱਕ ਗਲਤ ਹੀ ਤੁਸੀਂ ਕਹਿ ਲਓ ਤਸਵੀਰ ਹੇਠ ਪੇਸ਼ ਕਰਨ ਦੀ ਕੋਸ਼ਿਸ਼ ਕਰੀ। ਇਨਫੈਕਟ a very dangerous allegation is being made and ਇਹ allegations ਸਿੱਖ ਕੈਲੀਫੋਰਨੀਅਨਸ ਦੇ ਖਿਲਾਫ ਨਾ ਕਿ ਸਿਰਫ ਸੋਸ਼ਲ ਮੀਡੀਆ 'ਤੇ ਜਾਂ ਆਲੇ ਦੁਆਲੇ ਕੀਤੀਆਂ ਜਾ ਰਹੀਆਂ ਹਨ, ਬਟ ਇਹ ਐਲੀਗੇਸ਼ਨਸ ਸਿੱਧੀ ਲਾਅ ਇਨਫੋਰਸਮੈਂਟ ਤੱਕ ਕੀਤੀਆਂ ਜਾ ਰਹੀਆਂ ਹਨ, which highlights the danger of this type of activity। ਇਹਦੇ ਬਾਰੇ ਡਿਸਕਸ਼ਨ ਅਤੇ ਹੋਰ ਜਾਣਕਾਰੀ ਸਾਡੇ ਨਾਲ ਸ਼ੇਅਰ ਕਰਨ ਲਈ ਸਾਡੇ ਨਾਲ ਜੁੜੇ ਹਨ ਨੈਨਦੀਪ ਸਿੰਘ ਜਕਾਰਾ ਮੂਵਮੈਂਟ ਵੱਲੋਂ। ਸਭ ਤੋਂ ਪਹਿਲਾਂ ਨੈਨਦੀਪ, ਤੁਹਾਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ। ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ ਅਸ਼ਮਿਤਾ ਕੌਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Nandip, such a pleasure. So good to have you as always. Jakara movement, once again,
one of the most important organizations जो कि Sikh Americans ਦੇ ਹੱਕਾਂ ਦੇ ਲਈ advocate ਕਰਦੀ ਹੈ ਤੇ Sikh Americans ਖਾਸ ਕਰਕੇ ਕੈਲੀਫੋਰਨੀਆ ਦੇ ਵਿੱਚ ਬੱਚਿਆਂ ਲਈ high school college students ਬਜ਼ੁਰਗਾਂ ਲਈ and even communities that are not Sikh, not Punjabi, ਉਹਨਾਂ ਦੇ ਨਾਲ ਰਲ ਕੇ civil rights ਦੇ ਲਈ ਹਮੇਸ਼ਾ ਲੜਦੀ ਹੈ. We've had you on the program many times to document the efforts and the hard work that Jakara is doing. You know, obviously you're at the helm of this organization, but unfortunately you're also one of the targets of the latest attempt at silencing Sikh American activists, ਖਾਸ ਕਰਕੇ ਉਹ ਜੋ ਕੈਲੀਫੋਰਨੀਆ ਦੇ ਵਿੱਚ ਰਹਿ ਰਹੇ ਹਨ. And it's shocking, according to the Sacramento Bee article, ਜਿਸ ਤਰ੍ਹਾਂ ਅਸੀਂ ਸਕਰੀਨ ਤੇ ਵੀ ਦਰਸ਼ਕਾਂ ਦੇ ਨਾਲ ਸ਼ੇਅਰ ਕਰ ਰਹੇ ਹਾਂ, that a non-profit organization, the Hindu American Foundation, is involved in these type of allegations. ਸਭ ਤੋਂ ਪਹਿਲੇ ਨੈਨਦੀਪ, let's get right to it. ਇਹ ਜੋ ਆਰਟੀਕਲ ਹੈਗਾ ਅਸੀਂ ਸਾਰਿਆਂ ਨੂੰ ਦਰਸ਼ਕਾਂ ਨੂੰ ਇੱਥੇ ਜ਼ਰੂਰ ਅਰਜ ਕਰਾਂਗੇ ਕਿ ਉਹ ਆਪ ਜਾ ਕੇ ਸੈਕਰਾਮੈਂਟੋ ਬੀ ਦੀ ਵੈਬਸਾਈਟ ਤੇ ਇਹ ਆਰਟੀਕਲ ਪੜ੍ਹ ਸਕਦੇ ਹਨ. But what does this article largely describe is happening to Sikh activists in California? So thank you, Shmita, for letting us kind of share kind of really study perspective. So the article basically just in a big way ਜਿਹੜੇ ਖਾਸ ਕਰਕੇ Hindu American Foundation ਜਿਵੇਂ ਉਹ ਝੂਠ ਫੈਲਾਏ ਜਾ ਰਹੇ ਅੱਜ ਕੱਲ like in a number of different ways. ਕਿਉਂਕਿ ਜਿਹੜੇ ਕੁਝ ਉਹ ਕਰ ਰਹੇ ਨੇ, you have to understand this from a much broader internationally perspective. You know, we have seen the death of by Hardeep Singh Nijjar in Canada. We are aware of the attempted murder of Gurpatwant Singh Pannu in New York. And now we are seeing, even us article de vich oh likhya gaya ki ek soft transnational repression. We had a shooting in a potential attempt to assassination. We don't know the full details yet. In the Woodland area outside of Sacramento. But there's also a pattern ki khas karke the Hindu American Foundation. And Hindu American Foundation, mainu nahi lagda ki ye koi like Hindu sadstava ya ede vich koi taram da role bilkul hai nahi. This is a group that is pushing a particular point of view from a particular governmental point of view. They unhone vak meetings kitiya gaya si utte in the Bay Area, where they were in some ways they're just kind of creating a fake impression that the Sikh community is a criminal community, and we've seen this in India before. You know, onani vi ਇੰਨਾ ਕੁਝ ਬੋਲਿਆ ਕਿ ਫਰੀਮਾਰਟ ਗੁਰੂ ਘਰ ਤੇ ਹੋਰ ਗੁਰੂ ਘਰਾਂ ਦੇ ਵਿੱਚ ਕਿ ਇਹ ਡਰੱਗਾਂ ਦੀ ਅੱਡਾ ਆ, ਮਤਲਬ ਉੱਥੇ ਕ੍ਰਿਮੀਨਲਸ ਵੀ ਹੁੰਦੇ ਨੇ, ਗੈਂਗਾਂ ਵੀ ਹੁੰਦੇ ਨੇ, ਜਿਹੜਾ ਆਮ ਸੰਗਤ ਹੈ ਉਹਨੂੰ ਇੱਦਾਂ ਦੀ ਚੀਜ਼ ਕਦੀ ਵੇਖਿਆ ਨਹੀਂ. ਇਵਨ ਜਿਹੜੀ ਹਿੰਦੂ ਸੰਗਤ ਕਈ ਵਾਰੀ ਉਹ ਵੀ ਗੁਰਦੁਆਰਾ ਆ ਕੇ ਸਭ ਕੁਝ ਦੇਖਦੇ ਨੇ. There's nothing like that in any gurdwara, but it's so hurtful, you know, it is so angering that another community would say that. And ਕਿ ਉਹਨਾਂ ਦੇ ਵਿੱਚ ਕੋਈ, like I said, taram di koi gal hai nahi where you would just lie about another community. And you saw this specifically around our gurdwara, and in the case in Fresno, about two sort of known, I guess you could say, individuals, a media activist, like Gurdeep Singh Shergill, who's a very local, popular radio host, and then targeting myself and the Jakara movement. I mean, this is absurd. Before we get to the why, मैं थोड़ी जी होर जानकारी ਤੁਹਾਡੇ ਤੋਂ ਇਹ ਜੋ what ਹੈਗਾ ਇਹਦੇ ਬਾਰੇ ਲੈਣਾ ਚਾਹਾਂਗੀ ਕਿ exactly ਕੀ allegations ਕੀਤੀਆਂ ਜਾ ਰਹੀਆਂ and how serious they are in nature, ਖਾਸ ਕਰਕੇ ਜਿੱਥੇ ਤੱਕ law enforcement agencies ਦੀ ਗੱਲ ਆਉਂਦੀ ਹੈ. ਅਸੀਂ ਹਮੇਸ਼ਾ community ਨੂੰ ਇੱਕ ਵਾਰੀ ਫਿਰ encourage ਕਰਦੇ ਹਾਂ ਕਿ ਉਹ ਆਪ ਦੇ local elected officials ਦੇ ਨਾਲ, local law enforcement agencies ਦੇ ਨਾਲ connect ਕਰਨ, relationship ਬਣਾਉਣ ਤਾਂ ਕਿ ਉਹਨਾਂ ਨੂੰ ਅਸੀਂ aware ਕਰ ਸਕੀਏ ਕਿ ਕੌਣ ਹੈਗੇ, ਸਾਡੀ ਵੈਲਿਊਜ਼ ਕੀ ਹੈਗੇ, ਸਾਡੇ you know articles of faith ਕੀ ਹਨ, ਇਹੋ ਜਿਹੀ ਚੀਜ਼ਾਂ ਬਾਰੇ. But according to this piece of reporting, ਉਸ ਚੀਜ਼ ਦੇ ਖਿਲਾਫ ਇੱਕ opposite narrative ਫੈਲਾਇਆ ਜਾ ਰਿਹਾ ਹੈ. ਜਿਸ ਤਰ੍ਹਾਂ ਕੈਲੀਫੋਰਨੀਆ ਦੀ law enforcement agencies ਨੂੰ, ਖਾਸ ਕਰਕੇ Hindu American Foundation
ਕਾਫੀ ਸੈਮੀਨਾਰਾਂ ਦੇ ਵਿੱਚ, ਲੈਕਚਰਸ ਦੇ ਵਿੱਚ, ਟ੍ਰੇਨਿੰਗ ਸੈਸ਼ਨਸ ਦੇ ਵਿੱਚ ਕੁਝ ਹੋਰ ਹੀ ਨੈਰੇਟਿਵ ਸਪੈਸੀਫਿਕਲੀ ਸਿੱਖ ਕੈਲੀਫੋਰਨੀਅਨਸ ਬਾਰੇ ਪੇਂਟ ਕਰ ਰਹੀ ਹੈ। ਟੈਲ ਅਸ ਵਾਟ ਦੈਟ ਨੈਰੇਟਿਵ ਇਜ਼। ਤੁਸੀਂ ਥੋੜ੍ਹਾ ਜਿਹਾ ਦੱਸਿਆ ਕਿ ਗੁਰਦੁਆਰਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ, ਖਾਸ ਕਰਕੇ ਫਰੀਮੌਂਟ ਗੁਰਦੁਆਰਾ ਸਾਹਿਬ, ਐਲੀਗੇਸ਼ਨਸ ਲਗਾਈਆਂ ਗਈਆਂ that it's involved in all sorts of illegal activity without evidence। ਹੋਰ ਕਿਸ ਤਰ੍ਹਾਂ ਦੀ ਚੀਜ਼ਾਂ ਲਾਅ ਇਨਫੋਰਸਮੈਂਟ ਨੂੰ ਦੱਸੀਆਂ ਜਾ ਰਹੀਆਂ ਹਨ about ordinary Sikh Americans including yourself? I think ਉਹਨਾਂ ਦੀ ਮੈਨੂੰ ਲੱਗਦਾ ਕਿ ਮੇਰੀ ਇਨਵੋਲਵਮੈਂਟ ਤਾਂ ਹੀ ਹੋਇਆ because Jakara movement had supported the SB 403, a bill to outlaw caste discrimination in California. ਸਾਨੂੰ ਸਾਰਿਆਂ ਨੂੰ ਪਤਾ ਕਿ ਸਿੱਖ ਸਿਧਾਂਤ ਦੇ ਵਿੱਚ ਮਤਲਬ ਅਸੀਂ ਜਾਤ ਪਾਤ ਅਸੀਂ ਬਿਲਕੁਲ ਨਹੀਂ ਦੇਖਦੇ। So ਸਾਡੇ ਲਈ this was a natural thing ਕਿ ਕੋਈ discrimination ਨਾ ਹੋਣ, ਮਤਲਬ against gender, against race, religion, ਕੋਈ ਵੀ ਚੀਜ਼। And of course ਸਾਨੂੰ ਪਤਾ ਹੀ ਹੈ that there's a large South Asian diaspora community, ਨਾ ਸਿਰਫ ਸਿੱਖ ਹੈ, ਤੇ ਮੁਸਲਮਾਨ ਵੀ ਹੈਗੇ ਨੇ, ਕ੍ਰਿਸਚਨ ਵੀ ਹੈਗੇ ਨੇ, ਹਿੰਦੂ ਵੀ ਹੈਗੇ ਨੇ। and ਜਿਹੜੇ ਬੰਦੇ have spent time in India, Pakistan, Bangladesh, ਸਾਰਿਆਂ ਨੂੰ ਪਤਾ ਹੈ that there is a way ਕਿ ਜਾਤ ਪਾਤ discrimination does occur. Yeah. And so we took a very vocal position. We are always with those that are the most oppressed. And so ਮੈਨੂੰ ਲੱਗਦਾ ਕਿ the Hindu American Foundation was a chief group ki us law nu virodh kita isi de baad de vich sanu pata lag gaya from these different journalists ki ਇਹਨਾਂ ਨੇ kind of ਜਿਹੜੀ ਵੱਡੀਆਂ knew some of the ਵੱਡੀਆਂ donors ਉਹਨਾਂ ਦੇ ਨਾਲ ਗੱਲ ਕੀਤੀ ਸੀ ਕਿ kill this bill. So ਮੈਨੂੰ ਥੋੜੀ ਜਿਹਾ ਲੱਗਦਾ ਹੈ ਕਿ ਜਿਹੜੀ ਮੇਰੀ involvement, obviously I've well known in the Punjabi and Sikh community, but ਮੈਨੂੰ ਲੱਗਦਾ ਕਿ it was around this in the background. So ਜਿਹੜੀ ਸਾਡੀ situation, ਉਹਨਾਂ ਨੇ ਕੀ ਕਿਹਾ ਸੀ ਕਿ ਉਹਨਾਂ ਨੇ ਕੀ ਕੀਤਾ ਸੀ, they had come to City Hall, met with the mayor and the chief of police, and under the pretense they wanted to invite people for a Diwali event. We had heard about some of the individuals. Actually, some of them felt guilty, and one that knew my mom actually later told my mom some of these things. So it was actually some of them knew what was happening wasn't right, but it was being orchestrated by an organization, a consulate, just to spread lies and disinformation within the community, targeting key individuals, making insinuations, bringing up Air India bombings that happened before a lot of us were even born, and just creating insinuations that have no evidence and nothing in reality. So now let's go to the impact of this, right? Because once again, ਸਾਡੇ ਕੁਝ ਦਰਸ਼ਕਾਂ ਲਈ ਇਹੋ ਜਿਹੀ ਚੀਜ਼ਾਂ, I mean, once again, it's part of a larger pattern, a systemic, decades-long repression, right? ਅਸੀਂ ਇਸ ਸਾਲ 1984 ਦੀ 40ਵੀਂ ਸਾਲਗਿਰਾ ਵੀ ਮਨਾਉਂਦੇ ਹਾਂ, ਯਾਦ ਕਰਦੇ ਹਾਂ ਉਸ this tragedy that is still affecting our community worldwide. ਉਹਨਾਂ ਦੇ ਲਈ, I want you to describe what are the dangers of some of the allegations, ਖਾਸ ਕਰਕੇ ਜਦੋਂ ਇਹੋ ਜਿਹੀ ਚੀਜ਼ਾਂ law enforcement ਨੂੰ ਇੱਕ official ਤੌਰ ਤੇ ਦੱਸੀਆਂ ਜਾਂਦੀਆਂ ਹਨ। So ਉਹਨਾਂ ਦੀ kind of ਮਕਸਦ ਇਹ ਸੀ ਕਿ they wanted basically local law enforcement to start monitoring, start harassing, start profiling Sikh activists that have nothing to do with anything. Although ਜਿਹੜੀ ਸਾਡੀ community, it's as peaceful and as not peaceful as any other community. There's nothing special in that kind of way. ਸਾਨੂੰ ਸਾਰਿਆਂ ਨੂੰ ਪਤਾ ਕਿ the issues within our community, whether we're talking about alcoholism, domestic violence, but it's also not any different than we see in any other community. What they were trying to do was basically create a false narrative, because ਉਹਨਾਂ ਨੂੰ ਕਈ ਵਾਰੀ ਪਤਾ ਹੈ ਕਿ ਸਾਡੀ ਕਮਿਊਨਿਟੀ, ਅਸੀਂ ਇਸ ਥੋੜੀ ਸਾਡੀ ਕਮੀ ਹੈ that ਅਸੀਂ ਜਿਹੜੀ local electeds ਨਾਲ ਜਾਂ local police ਦੇ ਨਾਲ ਸ਼ਾਇਦ ਸਾਡੀ ਗੱਲਬਾਤ ਨਹੀਂ ਹੁੰਦੀ ਰਹਿੰਦੀ, and so they were trying to create a false narrative. ਭਾਵੇਂ ਤੁਸੀਂ
ਉਸ ਚੀਜ਼ ਦੇ ਵਿੱਚ ਸਹਿਮਤ ਆ ਜਾਂ ਨਹੀਂ ਸਹਿਮਤ ਆ Sikhs for Justice had put their kind of Khalistan referendum posters and billboards all across the state. So ਠੀਕ ਹੈ ਭਾਵੇਂ ਤੁਸੀਂ ਉਹਨਾਂ ਦੇ ਹੱਕ ਵਿੱਚ ਭਾਵੇਂ ਤੁਸੀਂ ਨਹੀਂ ਹੈਗੇ ਨੇ, as long as anyone is doing this peacefully, it is absolutely their right. But what I think Hindu American Foundation was trying to do was ਕਿ ਉਹ ਜਿਹੜੀ ਪੋਸਟਰਸ ਜਿਹੜੀ ਹਰ ਪਾਸੇ ਜਿਹੜੀ ਲਗਾਏ ਹੈਗੇ ਨੇ ਜਾਂ ਲੋਕਾਂ ਦੀ ਚੱਕਾਂ ਦੇ ਉੱਤੇ ਲਗਾਏ ਨੇ, ਅਸੀਂ ਗੋਰੇ ਕਈ ਵਾਰੀ ਅਸੀਂ ਉਹਨਾਂ ਦੇ ਨਾਲ, ਗੋਰੇ ਦਾ ਮਤਲਬ ਅਫੀਸ਼ੀਅਲਸ ਦੇ ਨਾਲ ਅਸੀਂ ਕਈ ਵਾਰੀ ਅਸੀਂ ਉਹਨਾਂ ਨੂੰ ਜਾ ਕੇ ਨਹੀਂ ਦੱਸਦੇ ਕਿ ਅਸੀਂ ਕਰਦੇ ਕੀ ਆ, ਅਸੀਂ ਮੰਗ ਕੀ ਆ, ਇਹਦਾ ਮਤਲਬ ਕੀ ਆ. So I think Hindu American Foundation, because obviously there's a natural curiosity in California ਕਿ ਇਹ ਹੈ ਕੀ ਆ, because these posters were everywhere and are everywhere. And so they were trying to create a false narrative to give meaning to local officials who did not necessarily understand what is the background of this referendum, and that this is just a peaceful vote, whatever your opinion is. Wow, once again ਇਹ ਜੋ ਇੱਕ ongoing ਕਿੱਸਾ ਹੈਗਾ, ਇੱਕ ਜਰਨੀ ਹੈਗੀ, ਇਹ ਅਸੀਂ ਕਿੰਨੇ ਮਹੀਨਿਆਂ ਤੋਂ ਕੁਝ ਸਾਲਾਂ ਤੋਂ ਹੁਣ ਵੇਖ ਰਹੇ ਹਾਂ, playing out in a very public, almost geopolitical manner. But ਇਹ recent article from the Sacramento Bee published last week really puts a focus on ਇਹਦੀ ਅੱਜ ਦੀ ਡੇਟ ਦੇ ਵਿੱਚ ਇਹਦੀ ਕੀ implication and ਕਿਸ ਤਰ੍ਹਾਂ ਇਸ ਚੀਜ਼ ਨੂੰ ਅੱਗੇ ਵਧਾਇਆ ਜਾਏ. Like you said, a soft transnational repression ਇਹ ਹੋ ਰਿਹਾ ਹੈ, ਫਿਰ ਵੀ ਹੋ ਰਿਹਾ ਹੈ, even though ਇਹਨੂੰ ਕੋਈ ਵੱਡੀ coverage ਨਹੀਂ ਮਿਲ ਰਹੀ. But I'm glad that you were able to join us to talk about it. ਨੈਨਦੀਪ, ਅਸੀਂ 1984 ਦੀ ਵੀ ਗੱਲ ਕੀਤੀ ਹੈ, of course. October 31st is fast approaching. ਜੂਨ ਦੇ ਵਿੱਚ ਵੀ ਅਸੀਂ ਉਹ ਦਿਨ memorialize ਕੀਤੇ ਜੋ 40 ਸਾਲਾਂ ਪਹਿਲੇ ਹਲੇ ਵੀ ਕਮਿਊਨਿਟੀ ਨੂੰ ਕਿੰਨੀ ਚੰਗੀ ਤਰ੍ਹਾਂ ਯਾਦ ਹਨ and ਯਾਦ ਰਹਿਣਗੇ, no matter what generation you're part of. Jakara movement is doing its own initiative to memorialize that. ਮੈਂ ਇੱਥੇ ਇੱਕ ਛੋਟੀ ਜਿਹੀ break ਲਈ ਰੁਕਣਾ ਚਾਹੁੰਦੀ ਹਾਂ, but after the break I want to talk to you about what the organization is doing. ਇਹ ਬਹੁਤ ਇੱਕ important initiative ਤੁਸੀਂ ਸ਼ੁਰੂ ਕਰਨ ਜਾ ਰਹੇ ਹੋ, so I want to get all the information out to our viewers. So ਜਿੱਥੇ ਅਸੀਂ ਸਿੱਖ ਪੰਥ ਦੀ ਗੱਲ ਕਰਦੇ ਹਾਂ, ਸਿੱਖ ਟ੍ਰੈਜਡੀਜ਼ ਦੀ ਗੱਲ ਕਰਦੇ ਹਾਂ, 1984 ਹਲੇ ਵੀ ਇੱਕ ਮਾਡਰਨ ਡੇ ਟ੍ਰੈਜਡੀ ਅਸੀਂ ਮੰਨਦੇ ਹਾਂ, 40 ਸਾਲ ਕੁਛ ਵੀ ਨਹੀਂ ਹੁੰਦੇ. ਪਰ ਜਿੱਥੇ ਤੱਕ ਇਨਸਾਫ ਦੀ ਗੱਲ ਆਉਂਦੀ ਹੈ, 40 ਸਾਲਾਂ ਦੇ ਵਿੱਚ ਇਨਸਾਫ ਨਾ ਮਿਲਣਾ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ. ਉਹ ਵੀ ਇਹ ਸੋਚਦੇ ਹੋਏ ਕਿ ਸਿੱਖ ਕੌਮ ਨੇ ਕਿੰਨੀ ਤਰੱਕੀਆਂ ਕੀਤੀਆਂ ਹਨ ਬਾਹਰਲੇ ਮੁਲਕਾਂ ਦੇ ਵਿੱਚ, ਪੋਲੀਟੀਕਲੀ ਸਪੀਕਿੰਗ ਆਪ ਦੀ ਜਗ੍ਹਾ ਕਿੰਨੇ ਵਧੀਆ ਤਰੀਕੇ ਦੇ ਨਾਲ ਬਣਾਈ ਹੈ, ਖਾਸ ਕਰਕੇ ਜਦੋਂ ਅਸੀਂ UK ਜਾਂ ਕੈਨੇਡਾ ਵਰਗੇ ਮੁਲਕਾਂ ਵੱਲ ਵੇਖਦੇ ਹਾਂ. ਯੂਨਾਈਟਿਡ ਸਟੇਟਸ ਦੇ ਵਿੱਚ ਵੀ ਕਾਫੀ ਕੋਸ਼ਿਸ਼ਾਂ ਜਾਰੀ ਹਨ ਕਿ ਇੱਥੇ ਦੇ ਸਿਸਟਮ ਦੇ ਵਿੱਚ ਇੱਥੇ ਦੇ ਲਾਅ ਮੇਕਰਸ ਨੂੰ, ਗਵਰਨਮੈਂਟ ਅਫੀਸ਼ੀਅਲਸ ਨੂੰ ਅਫੀਸ਼ੀਅਲ ਰੈਕਰਡਸ ਦੇ ਵਿੱਚ ਦਰਜ ਕੀਤਾ ਜਾਏ ਕਿ ਸਿੱਖ ਕੌਮ ਦੇ ਨਾਲ 40 ਸਾਲਾਂ ਪਹਿਲੇ ਕੀ ਹੋਇਆ ਸੀ. ਤੇ ਸਾਡੀ ਇੱਕ ਪ੍ਰੀਮੀਅਰ ਸਿਵਲ ਰਾਈਟਸ ਆਰਗੇਨਾਈਜੇਸ਼ਨ ਜਕਾਰਾ ਮੂਵਮੈਂਟ ਵੱਲੋਂ ਵੀ ਇੱਕ ਇਨੀਸ਼ੀਏਟਿਵ ਲਾਂਚ ਕੀਤਾ ਜਾ ਰਿਹਾ ਹੈ ਤਾਂ ਕਿ ਇੱਕ ਬਹੁਤ ਵੱਡੇ ਲੈਵਲ 'ਤੇ ਇਸ ਟ੍ਰੈਜਡੀ ਨੂੰ ਯਾਦ ਕੀਤਾ ਜਾਏ, ਮੈਮੋਰੀਅਲਾਈਜ਼ ਕੀਤਾ ਜਾਏ ਅਤੇ ਕਮਿਊਨਿਟੀ ਨੂੰ ਐਕਟੀਵੇਟ ਕੀਤਾ ਜਾਏ ਕਿ 40 ਸਾਲਾਂ ਬਾਅਦ ਵੀ ਅਸੀਂ ਹਲੇ ਵੀ ਇਨਸਾਫ ਲੱਭ ਰਹੇ ਹਾਂ. ਸਾਡੇ ਨਾਲ ਜੁੜੇ ਹਨ ਨੈਨਦੀਪ ਸਿੰਘ ਜਕਾਰਾ ਮੂਵਮੈਂਟ ਵੱਲੋਂ. ਨੈਨਦੀਪ, ਵੈਲਕਮ ਬੈਕ. We were just talking about soft transnational repression. Everything is a push and a pull. ਅਸੀਂ ਇਹ ਨਹੀਂ ਕਹਿ ਸਕਦੇ ਕਿ ਸਾਡੇ ਖਿਲਾਫ ਕੀ ਕੁਛ ਹੋ ਰਿਹਾ ਅਗਰ ਅਸੀਂ ਕੁਛ ਐਕਸ਼ਨ ਨਹੀਂ ਲੈਂਦੇ ਆਪਣੇ ਹੱਕਾਂ ਦੇ ਲਈ, ਆਪਣੇ ਇਤਿਹਾਸ ਨੂੰ ਇੱਕ ਵੱਡੇ ਪੈਡੈਸਟਲ 'ਤੇ ਲੋਕਾਂ ਨਾਲ ਸ਼ੇਅਰ ਕਰਨ ਲਈ, ਜਦ ਤੱਕ ਅਸੀਂ ਐਕਟਿਵ ਨਹੀਂ ਹੁੰਦੇ. ਐਂਡ ਜਕਾਰਾ ਇਜ਼ ਡੂਇੰਗ ਐਗਜ਼ੈਕਟਲੀ ਦੈਟ. ਇਸ 40ਵੀਂ ਸਾਲਗਿਰਾ ਦੇ ਲਈ Jakara movement is launching the Fearless for Justice March, truly a very powerful and a large initiative ਜੋ ਕਿ ਕੈਲੀਫੋਰਨੀਆ ਦੀ ਸੈਂਟਰਲ ਵੈਲੀ ਨੂੰ ਟੱਚ ਕਰਦਾ, ਅਫੈਕਟ ਕਰਦਾ ਹੈ.
Please tell us about this amazing project you guys are launching. Yeah, I mean, ਸੰਗਤੀ ਬਿਲਕੁਲ ਬਖਸ਼ਿਸ਼ ਦੇ ਨਾਲ, ਉਹਨਾਂ ਦੇ ਪ੍ਰੇਮ ਦੇ ਨਾਲ, ਉਹਨਾਂ ਦੀ ਹੌਸਲਾ ਦੇ ਨਾਲ we are starting ਇੱਕ ਮੋਰਚਾ, ਅਸੀਂ ਉਹਨੂੰ ਕਹਿ ਰਹੇ ਨੇ ਕਿ ਇਹ ਨਿਰਭਉ ਤੇ ਨਿਆਂ ਮੋਰਚਾ, fearless for justice march। ਇਹ ਇਸ ਹਫਤੇ ਸ਼ੁਰੂ ਹੋਣੀ ਆ ਅਕਤੂਬਰ 9 ਤਰੀਕ ਨੂੰ on Wednesday morning, ਸਵੇਰੇ 9 ਵਜੇ at 8th Street, Guru Nanak Sikh Mission, Bakersfield। ਤੇ ਇਹ ਜਿਹੜਾ ਮੋਰਚਾ ਇਹ 350 ਮੀਲ ਹੋਣਾ ਆ from Bakersfield ਤੋਂ ਲੈ ਕੇ ਸਮਾਪਤੀ ਹੋਣੀ ਆ ਉੱਥੇ ਸੈਕਰਾਮੈਂਟੋ at the Capitol Mall। ਅਸੀਂ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਅਸੀਂ ਸਾਡੀ ਠਹਿਰ ਹੋਣਗੇ, ਹਰ ਰੋਜ਼ ਅਸੀਂ ਆਲਮੋਸਟ ਲਗਭਗ 10-15 ਮੀਲ ਅਸੀਂ ਤੁਰਾਂਗੇ। ਤੇ ਇਹ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੀ ਸੰਗਤ ਤੁਸੀਂ ਮੇਰੀ ਲਈ ਐਜੂਕੇਸ਼ਨ ਮੇਰੇ ਲਈ ਬਹੁਤ ਮਤਲਬ ਮੇਰੀ ਲਈ ਕਾਈਂਡ ਆਫ ਟ੍ਰਾਂਸਫਾਰਮੇਟਿਵ ਐਕਸਪੀਰੀਅੰਸ ਸੀ, ਪਰ ਕਈ ਜਿਹੜੀ ਐਜੂਕੇਸ਼ਨ ਸਿਰਫ ਕਿਤਾਬਾਂ ਦੇ ਵਿੱਚ ਨਹੀਂ ਹੁੰਦੀ, ਕਈ ਚੀਜ਼ਾਂ ਤੁਸੀਂ ਆਪਣੇ ਪਰਿਵਾਰ ਦੇ ਨਾਲ ਇੱਕ ਸੰਗਤੀ ਐਜੂਕੇਸ਼ਨ ਆ, ਇੱਕ ਸਿਆਸੀ ਐਜੂਕੇਸ਼ਨ ਵੀ ਆ, ਐਂਡ ਕਈ ਚੀਜ਼ਾਂ ਤੁਸੀਂ ਆਪਣੀ ਫੈਮਿਲੀ ਦੇ ਨਾਲ ਆ ਕੇ ਸਾਡੇ ਨਾਲ ਜੁੜੋ, ਮਿਲੋ ਤੇ ਟੁਰੋ। we're going to be stopping ਵੱਖ-ਵੱਖ ਗੁਰੂ ਘਰਾਂ ਦੇ ਵਿੱਚ along the way। ਇਹ 24 ਦਿਨ ਲਗਾਤਾਰ ਮਤਲਬ is going to be ਇਹ ਕਾਫਲਾ ਚੱਲਦੇ ਰਹਿਣਾ। So it's not ਕਿ ਨੈਣਦੀਪ ਸਿੰਘ ਨੇ ਇਕੱਲੇ 350 ਮੀਲ ਨਾ ਮੈਂ ਟੁਰ ਸਕਦਾ ਨਾ ਮੈਂ ਕੁਛ ਕਰ ਸਕਦਾ ਇਕੱਲੇ। This is only if the ਸੰਗਤ really gets behind this। But this is a plan. Every which way we're going to be stopping, talking to local officials, local sangats। Every evening we're going to have legal clinics। ਜੇ ਕਿਸੇ ਕੋਈ ਵਕੀਲ ਦੇ ਨਾਲ ਕੰਸਲਟੇਸ਼ਨ ਜਾਂ ਗੱਲਬਾਤ ਕਰਨੀ ਹੈ, ਮਤਲਬ ਇਮੀਗ੍ਰੇਸ਼ਨ ਬਾਰੇ, ਵੇਜ ਥੈਫਟ ਬਾਰੇ, ਡੋਮੈਸਟਿਕ ਵਾਇਲੈਂਸ ਬਾਰੇ, ਜੇ ਤੁਸੀਂ they will help navigate you। ਸਾਡੇ ਕੋਲ ਹਰ ਰਾਤ ਜਦੋਂ ਅਸੀਂ ਗੁਰਦੁਆਰੇ ਦੇ ਵਿੱਚ ਠਹਿਰਾਂਗੇ we're going to have a health clinic। and ਤੀਜੀ we're going to also have art workshops। ਸਿਰਫ ਬੱਚਿਆਂ ਦੇ ਲਈ ਨਹੀਂ, we'll have stuff for ਬੱਚੇ, but even as a mental health exercise, ਮਤਲਬ ਬਜ਼ੁਰਗਾਂ ਲਈ, families ਲਈ। ਹਰ ਰਾਤ ਟਾਡੀ ਜਥਾ, ਕੀਰਤਨ, we'll have guest speakers। Every evening for the next 24 days starting on Wednesday, October 9th, every time we stop at a gurdwara, so ਭਾਵੇਂ ਜਿਹੜੀ obviously Bakersfield ਦੀ ਸੰਗਤ, Delano ਦੀ ਸੰਗਤ, Tulare, Visalia, Selma, Guru Nanak Prakashan Fowler, Sikh Institute in Fresno, Madera, Merced, Livingston, Turlock, Ceres, Manteca, Stockton, Lodi, Bradshaw Gurdwara, then West Sac before we get to the Capitol Mall। once again ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦੀ, ਸਕਰੀਨ ਤੇ ਵੀ ਤੁਸੀਂ ਉਹ ਮੈਪ ਇੱਕ ਰਾਊਟ ਵੇਖ ਸਕਦੇ ਹੋ ਜੋ ਕਿ ਇਹ ਮੋਰਚੇ ਦਾ ਤੈਅ ਕੀਤਾ ਗਿਆ ਹੈ। ਵੱਖ-ਵੱਖ ਸ਼ਹਿਰਾਂ ਦੇ ਵਿੱਚ ਤੁਸੀਂ ਸਟਾਪ ਕਰ ਰਹੇ ਹੋ, ਗੁਰਦੁਆਰਿਆਂ ਦੇ ਨਾਲ ਆਰਗੇਨਾਈਜ਼ ਕਰਕੇ ਇਹ ਪਲਾਨ ਕਰ ਰਹੇ ਹੋ। Nandeep, I mean, this is such a huge endeavor and such a fantastic initiative। ਕਿਸ ਤਰ੍ਹਾਂ ਇਸ ਚੀਜ਼ ਦੇ ਬਾਰੇ ਇੱਕ ਸੋਚ ਆਈ ਆਰਗੇਨਾਈਜੇਸ਼ਨ ਨੂੰ? your team, you guys work very, very hard। you're doing fantastic work। ਕੀ ਮੋਟੀਵੇਸ਼ਨ ਸੀਗੀ ਕਿ ਕੁਝ ਇਹੋ ਜਿਹਾ ਕੀਤਾ ਜਾਏ ਜਿਹਦੇ ਨਾਲ ਸੈਂਟਰਲ ਵੈਲੀ ਤੋਂ ਲੈ ਕੇ ਬੇ ਏਰੀਆ ਤੱਕ ਕਮਿਊਨਿਟੀ ਨੂੰ ਤੁਸੀਂ ਖਾਸ ਕਰਕੇ ਇਨ ਦਿਨਾਂ ਦੇ ਵਿੱਚ, ਇੰਨੇ ਇੰਪੋਰਟੈਂਟ ਦਿਨ ਹਨ, ਤੁਸੀਂ ਇਸ ਤਰ੍ਹਾਂ ਜੋੜ ਰਹੇ ਹੋ? ਇੱਕ ਤਾਂ ਅਸੀਂ ਜਿਹੜੀ ਸਾਡੀ ਇਤਿਹਾਸ ਅਸੀਂ ਕਦੀ ਨਹੀਂ ਭੁੱਲ ਸਕਦੇ, ਅਸੀਂ ਕਦੀ ਨਹੀਂ ਭੁੱਲ ਸਕਦੇ ਜਿਹੜੇ ਨਸਲ ਖੁਸ਼ੀ ਜਿਹੜਾ ਹੋਇਆ, ਜਿਹੜੀ ਸ਼ਹੀਦਾਂ ਸਾਡੇ ਲਈ, ਮਤਲਬ ਸਾਡੀ ਕੌਮ ਲਈ ਲੜਿਆ, ਤੇ ਉਹ ਜਿਹੜਾ ਇਨਸਾਨੀਅਤ ਲਈ, ਇਨਸਾਫ ਲਈ, ਤੇ ਉਹ ਵੀ ਨਿਰਭਉ ਦੇ ਨਾਲ ਜਿਵੇਂ ਉਹਨਾਂ ਨੇ ਲੜਿਆ। ਸੋ ਅਸੀਂ ਉਹ ਚੀਜ਼ ਅਸੀਂ ਕਦੀ ਨਹੀਂ ਭੁੱਲ ਸਕਦੇ ਤੇ ਨਾ ਅਸੀਂ ਕਦੀ ਭੁੱਲਾਂਗੇ। ਸੋ ਪਰ ਇਹ ਵੀ ਮਕਸਦ 2-3 ਚੀਜ਼ਾਂ ਜਿਹੜੀ ਇਵਨ ਸਾਡੀ ਜਿਹੜੀ ਪਹਿਲੀ ਸੈਗਮੈਂਟ ਦੇ ਵਿੱਚ ਉਹਦੇ ਨਾਲ ਲੱਗਦੀ ਆ। we have 3 major demands। So we are calling for a congressional recognition of the 1984 Sikh genocide। We are calling for a transnational repression bill। And Adam Schiff has started one at the yes, congressional level, and we're looking for one at the state level। And ਤੀਜੀ ਗੱਲ, we are working with ਜਿਹੜੀ ਬਾਕੀ communities ਜਿਹੜੀ ਅਸੀਂ ਇਹਨਾਂ ਦੇ ਨਾਲ
ਕੰਮ ਵੀ ਕਰਦੇ ਰਹਿੰਦੇ ਨੇ ਉਹ ਸਾਡੀ ਗੁਆਂਢੀਆਂ ਵੀ ਹੈਗੇ ਨੇ so we are actually working with our Mexican neighbors our Filipino neighbors our black neighbors our indigenous neighbors they're going to be joining us oftentimes at the Guru Gars and at the Filipinos and other communities too and at the Sacramento to share their the ways that state terrorism has affected their communities and really just building a kind of a buland awaz together around human rights and our collective destiny. Once again, Fearless for Justice March 9 ਤਰੀਕ ਨੂੰ ਕੱਲ ਸਵੇਰੇ ਬੇਕਰਸਫੀਲਡ ਤੋਂ ਸ਼ੁਰੂ ਹੋ ਰਹੀ ਹੈ going all the way to JUS City November 1 ਤਰੀਕ ਤੱਕ of course JUS City ਨਗਰ ਕੀਰਤਨ ਦੀ ਸ਼ੁਰੂਆਤ ਹੁੰਦੀ ਹੈ 1 ਤਰੀਕ ਨੂੰ ਇਸ ਸਾਲ 1 2 3 ਤਰੀਕ ਨੂੰ ਇਹ ਨਗਰ ਕੀਰਤਨ ਵੀ ਹੋ ਰਿਹਾ ਹੈ I'm so glad ਕਿ ਤੁਸੀਂ ਸਾਡੇ ਨਾਲ ਜੁੜੇ ਹੋ ਦਰਸ਼ਕਾਂ ਨੂੰ ਦੱਸ ਰਹੇ ਹੋ ਜੋ ਸਾਡੇ ਲੋਕਲ ਕੈਲੀਫੋਰਨੀਆ ਰਹਿਣ ਵਾਲੇ ਦਰਸ਼ਕ ਹਨ ਖਾਸ ਕਰਕੇ ਸੈਂਟਰਲ ਵੈਲੀ ਬੇ ਏਰੀਆ ਦੇ ਆਫ ਕੋਰਸ ਸਾਰਿਆਂ ਨੂੰ ਓਪਨ ਇਨਵਾਈਟ ਹੈ ਉਪਰਾਲਾ ਹੈ ਕਿ ਇਹਦੇ ਨਾਲ ਜੁੜਨ ਤੁਹਾਡੇ ਨਾਲ ਜੁੜਨ but I don't have to say that everyone is very familiar with you Nandeep as well as Jakara movement and once again all of the amazing and important work that you do thank you so much ਮੈਂ ਇੱਥੇ ਦਰਸ਼ਕਾਂ ਨੂੰ ਇਹ ਵੀ ਦੱਸਣਾ ਚਾਹੁੰਦੀ ਹਾਂ ਜਸ ਪੰਜਾਬੀ 'ਤੇ ਵੀ ਤੁਸੀਂ ਕਵਰੇਜ ਇਸ ਮੋਰਚੇ ਦੀ ਵੇਖ ਸਕਦੇ ਹੋ you know we will connect with the team ਜਕਾਰਾ ਦੀ ਟੀਮ ਵੱਖ-ਵੱਖ ਸ਼ਹਿਰਾਂ ਦੇ ਵਿੱਚ and of course JUS City ਤਾਂ ਤੁਹਾਨੂੰ ਮਿਲਾਂਗੇ ਹੀ ਜ਼ਰੂਰ ਇੱਕ ਵਾਰੀ ਫਿਰ ਇਹ ਨਕਸ਼ਾ ਵੀ ਸਕਰੀਨ 'ਤੇ ਆ ਰਿਹਾ ਰਾਊਟ ਦਾ ਜ਼ਰੂਰ ਇਹਨੂੰ ਨੋਟ ਕਰ ਲਓ ਅਗਰ ਤੁਸੀਂ ਹੋਰ ਕੋਈ ਕੁਐਸਚਨਸ ਡਾਇਰੈਕਟਲੀ ਭਾਵੇਂ ਵੋਲੰਟੀਅਰ ਕਰਨ ਦੇ ਲਈ ਮੋਰਚੇ ਦੇ ਵਿੱਚ ਹਿੱਸਾ ਲੈਣ ਦੇ ਲਈ you know ਇਹਦੇ ਵਿੱਚ ਪਾਰਟਿਸਿਪੇਟ ਕਰਨ ਲਈ ਰੱਖਣਾ ਚਾਹੁੰਦੇ ਹੋ ਤੁਸੀਂ ਜਕਾਰਾ ਦੇ ਨਾਲ directly connect kar sakde ho you can see the contact information on the slides as well Nandeep thank you so much any final words before we go here I know we covered a lot of stuff today you know a lot of different topics you know ਭਾਵੇਂ ਉਹ TNR ਦੀ ਗੱਲ ਹੋਏ ਜਿਸ ਤਰ੍ਹਾਂ ਅਸੀਂ ਪਹਿਲੇ ਸੈਗਮੈਂਟ ਵਿੱਚ ਕਰ ਰਹੇ ਸੀ or the march any call to action you know words from you or from Jakara for our viewers No, ਅਸੀਂ ਹਮੇਸ਼ਾ ਧੰਨਵਾਦੀ ਹਾਂ to JUS Punjabi for always getting the community the news that it needs and we look forward to having your team join us and seeing the team at JUS City. Wonderful. Look forward to seeing you as well. Once again, Nandeep Singh from Jakara. Have a good rest of your evening, Nandeep, and good luck on the start of this march. We'll see you there. Sat Sri Akal. ਅੱਜ ਦੇ ਪ੍ਰੋਗਰਾਮ ਨੂੰ ਲੈ ਕੇ ਸਾਡੇ ਲਈ ਸਾਡੇ ਗੈਸਟਸ ਲਈ ਕੋਈ ਵੀ ਕੁਐਸਚਨਸ ਕਮੈਂਟਸ ਕੰਸਰਨ ਤੇ ਜਰੂਰ ਸਾਨੂੰ ਲਿਖ ਸਕਦੇ ਹੋ info@jusbroadcasting.com ashmita@jusbroadcasting.com ਹੁਣ ਸਾਨੂੰ ਵੀ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ